प्रधान जी, सारे साथियों और प्रेस ने मेरे दोस्तों, ये आज मेरा पहला दिन है कि मैं उरे बीजेपी दे पंजाब दे दफ्तर दे विच आ सकें और थोड़े सारे ने इस प्रेस कॉन्फ्रेंस में दर्शन कर सकें। मैं चाहता सी मैनू पहला, लेकिन जैसे तुम्हें तो पता है मेरी सर्जरी हुई है मेरी स्पाइन की, तो थोड़ी जी प्रॉब्लम आ रही थी, तो मैं प्रधान जी ने भी मिलकर कहा कि जितने मर्जी मैं वरतो, लेकिन थोड़ा बहुत ज़्यादा ज़्यादा ताइए नहीं मुकता, बाहर जाना जरा थोड़ा औखा है ना। मैं आया भारतीय जनता पार्टी के अज नहीं, जिस दिन वो दिल्ली के अपने सेंट्रल ऑफिस के उत्थे मेरी असं शामिल हुए से। ये आन का कारण बड़ा स्पष्ट सी कि जदों तुसीं किसी पार्टी के कॉन्फिडेंस लूज कर बैठो फिर तुहाडे कोल कोई होर चारा रहिंदा नहीं, और ये जिहड़े उस पार्टी के रह के मैं देखे हैं, बड़ी छोटी सोच के लोग ने, बड़ी उत्थे एक किस्म की कॉन्ट्रोवर्सी चल दिया रह दिया ने, एक दूजे टंग खिच के थले लिया, इस किस्म का काम ये बड़ा कॉमन है उस कांग्रेस पार्टी के। और जो मैं कहा कि रिजाइन करो, मैं वो एक मिनट लेकिन यह थोड़ा जहा मैं तुम दसना चाहना है, मैं एक महीना पहला मैं कांग्रेस प्रेजिडेंट ने बुलाया सी, और मैनू उन्होंने रावत भी नाल सी उत्थे गए सी, ते मैं अपना रेजिग्नेशन लै गया नाल। मैं कहा मैं चर्चा सुनता है कि तुसी मेरी रेजिग्नेशन चाहते हो, तो मैं लैके आया हियर माय रेजिग्नेशन। कहिंदे नो, क्यों तुसी, व्हाट रेजिग्नेशन फॉर व्हाट, यू हैव टू फाइट दिस इलेक्शन, यू हैव टू डू इट, यू कांट लीव दिस इलेक्शन अलोन। आई सेड बट तुसी आप ही, योर पीपल आर सेइंग दिस ऑल ओवर द प्लेस इन दिल्ली चंडीगढ़ सारे कितने, नो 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 नो, रावत जाके चंडीगढ़ ठीक करो। ते मैं उरे बैठा एक सवेरे अखबार पढ़ रहा सी, ते एक मेरे साथी ने मैनू ने कीता कि तुसी सीएलपी दी मीटिंग क्यों सदी है। मैं कहा मैं सदी नहीं, कहिंदे तो सारे दिल्ली तो टेलीफोन आ रहे ने एमएलएन नूं कि सवेरे तुसी कल शाम नूं 5 बजे ही सी ना, 5 बजे उत्थे ऑफिस पहुंचो। तो फिर मैं टेलीफोन किया मिस गांधी, मैं कह मैम आई हैव हर्ड दिस टुडे, व्हाट इज द प्रॉब्लम, शी सेड अमरिंदर आई थिंक यू शुड रिजाइन। आई सेड आई ऑफर यू माय रेजिग्नेशन 1 month अगो, यू सेड नो, शी सेड नो नो बट आई थिंक, आई एम सॉरी बट आई थिंक यू शुड रिजाइन। आई सेड फाइन। तो मैं गवर्नर साहब को रिक्वेस्ट की थी कि जो टाइम तुम हो आई वुड लाइक टू कम एंड गिव माय रेजिग्नेशन। लेकिन ये करना कि तुसी किसी दे कॉन्फिडेंस ही तुसी ना रखो इन योर लीडरशिप, एंड थोनू मैं लीडर हाँ सी एल पी का, मैनू कहो कि मीटिंग सदो और मैं मीटिंग सदा, मेरा काम नहीं ये समझते से कि इन्ने साल 52 साल मैं कांग्रेस छोए 52 साल, एंड मैं कि मैं किसी नू बसा बिठा के हूँ उन्होंने लै जूँगा शिमले या लै जूँगा आगरे या समथिंग, दैट इज नॉट माई वर्क। ये मैं कदे नहीं यही जहाँ काम किया, और अगर मेरी कैरेक्टर नहीं है वो समझते फिर उत्थे रहना मेरे वास्ते ठीक नहीं सी। सो मैं क्या ठीक है, आई गिव माय रेजिग्नेशन, आई गॉन। इन द मीन टाइम मैं प्राइम मिनिस्टर साहब को मिलया, एंड मैं मिलता रहता सी, एंड होम मिनिस्टर साहब को मिलया, मिलता रहता सी क्योंकि मेरी ड्यूटी सी एज चीफ मिनिस्टर, असी बॉर्डर स्टेट है कि प्राइम मिनिस्टर और होम मिनिस्टर मिलना, मेरे रेगुलरली मैं मिलना सी। ये भी मेरे खिलाफ इन्होंने एक लाया सी कि दिस इज वो बड़े बीजेपी की लीडरशिप के नाल नज़दीक है, तो अगर चीफ मिनिस्टर ऑफ अ बॉर्डर स्टेट नहीं मिलेगा अपने लॉ एंड ऑर्डर एनफोर्समेंट वास्ते टू द होम मिनिस्टर एंड टू द प्राइम मिनिस्टर, तो क्यों मिला गया सी। सो आई सेड फाइन, अगर आई थोड़े और मैं उन्होंने जो भी मिलना सी आउट ऑफ द वे जाके प्राइम मिनिस्टर एंड होम मिनिस्टर साडा काम करते, पंजाब का काम मेरा काम नहीं, पंजाब का काम,
ਐਂਡ ਇਟ ਵਾਜ਼ ਇਟ ਵਾਜ਼ ਅ ਗ੍ਰੇਟ ਔਰ ਇਹਨਾਂ ਨੂੰ ਪਸੰਦ ਨਹੀਂ ਆਉਂਦਾ ਸੀ। ਉਸ ਤੋਂ ਬਾਅਦ ਜਦੋਂ ਮੈਂ ਜਾ ਕੇ ਮਿਲਿਆ ਪ੍ਰਾਈਮ ਮਿਨਿਸਟਰ ਨੂੰ, ਐਂਡ ਹੋਮ ਮਿਨਿਸਟਰ ਬਹੁਤ ਖੁਸ਼ ਹੋਏ, ਐਂਡ ਆਈ ਟੋਲਡ ਦਮ, ਆਈ ਸੈਡ ਮੈਂ ਆਪਣੀ ਹਾਲੇ ਸਮੇਂ ਨਹੀਂ ਆਇਆ ਕਿ ਜੈਸੇ ਫੌਜ ਵਿੱਚ ਕਹਿੰਦੇ ਆ ਕਿ ਯੂ ਹੈਂਗ ਅਪ ਯੋਰ ਬੂਟਸ, ਹਾਲੇ ਮੇਰਾ ਬੂਟਸ ਹੈਂਗ ਅਪ ਕਰਨ ਨੂੰ ਸਮੇਂ ਨਹੀਂ ਆਇਆ, ਮੇਰੇ ਕੋਲ ਹਾਲੇ ਦਮ ਹੈ ਔਰ ਮੈਂ ਆਪਣੇ ਸੂਬੇ ਵਾਸਤੇ ਔਰ ਆਪਣੇ ਦੇਸ਼ ਵਾਸਤੇ ਉਹ ਦਮ ਵਡਾਉਣਾ, ਐਂਡ ਮੈਂ ਉਹ ਵਡਾਉਣਾ ਚਾਹੁੰਦਾ ਆਪਦੇ ਰਾਹੀਂ, ਆਪਦੀ ਪਾਰਟੀ ਰਾਹੀਂ। ਅਤੇ ਵੋਟ ਦੋਨਾਂ ਨੇ ਮੈਨੂੰ, ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਮੈਂ ਜਾ ਰਿਹਾ ਬਾਹਰ ਕਿਉਂਕਿ ਮੈਂ ਆਪਰੇਸ਼ਨ ਕਰਾਉਣਾ ਆਪਣਾ, ਪਰ ਮੈਂ ਇੱਥੋਂ ਇਹ ਦੱਸ ਕੇ ਜਾ ਰਿਹਾ, ਔਰ ਮੈਂ ਚਿੱਠੀ ਵੀ ਭੇਜਤੀ ਸੀ ਉਹਨਾਂ ਨੂੰ ਕਿ ਜਦ ਮੈਂ ਵਾਪਸ ਆਊਂਗਾ ਆਈ ਵਿਲ ਕਮ ਐਂਡ ਗਰਮ ਦੀ ਬੀਜੇਪੀ। ਜੈਸੇ ਮੈਂ ਵਾਪਸ ਆਇਆ ਔਰ ਮੈਂ ਥੋੜ੍ਹਾ ਬਹੁਤਾ ਚੱਲ ਸਕਿਆ, ਮੈਂ ਜਾ ਕੇ ਉਹਨਾਂ ਨੂੰ ਮਿਲਿਆ ਦੁਬਾਰਾ, ਐਂਡ ਆਏ ਉਹਨਾਂ ਨੇ ਬੜੇ ਪਿਆਰ ਨਾਲ, ਸਾਰੀ ਬੀਜੇਪੀ ਨੇ ਮੈਨੂੰ ਮੇਰਾ ਸਵਾਗਤ ਕਰਕੇ ਉੱਥੇ ਮੈਨੂੰ ਸ਼ਾਮਿਲ ਕੀਤਾ। ਔਰ ਜੈਸੇ ਅੱਜ ਵੀ ਪ੍ਰਧਾਨ ਜੀ ਮੈਂ ਤੁਹਾਡਾ ਧੰਨਵਾਦੀ ਹੈ। ਮੈਂ ਨਾ ਨਹੀਂ ਹੈ ਕਿ ਇੰਨਾ ਪਿਆਰ ਲੋਕ ਮੈਨੂੰ ਦੇਣ, ਬਟ ਇਟ ਹੈਜ਼ ਬੀਨ ਅ ਲੌਂਗ ਜਰਨੀ। ਮੈਨੂੰ ਕਿ ਬਹੁਤ ਸਾਲ ਹੋ ਗਏ ਸਿਆਸਤ, ਮੈਂ 1969 ਦੇ ਵਿੱਚ ਆਇਆ ਸੀ, ਪਤਾ ਨਹੀਂ ਕਿੰਨੇ ਸਾਲ ਹੋ ਗਏ, 69 ਦੇ 59 ਸਾਲ ਹੋ ਗਏ, ਕਿੰਨੇ ਹੋ ਗਏ, 53 ਇਟ ਬੀਨ ਅ ਗੁੱਡ ਜਰਨੀ। ਬਹੁਤ ਕੁਛ ਅਸੀਂ ਦੇਖਣਾ ਪਿਆ, ਔਖੀ ਘੜੀ ਵੀ ਪੰਜਾਬ ਦੇ ਵਿੱਚੋਂ ਦੇਖਣੀ, ਕਈ ਜਦੋਂ ਇੱਥੇ ਗੜਬੜ ਦਾ ਹੋ ਰਿਹਾ ਸੀ, ਬਹੁਤ ਲੋਕ ਸ਼ਹੀਦ ਹੋਏ ਇੱਥੇ, ਬਹੁਤ ਪੁਲਿਸ ਵਾਲੇ ਸਾਡੇ ਸ਼ਹੀਦ ਹੋਏ, ਬਹੁਤ ਸਾਡੇ ਆਮ ਜਨਤਾ ਜਿਹੜੀ ਸ਼ਹੀਦ ਹੋਈ, ਉਹ ਵਾਹਿਗੁਰੂ ਕਰੇ ਜਾਂ ਔਖੀ ਘੜੀ ਫਿਰ ਪੰਜਾਬ ਨੂੰ ਦੇਖਣ ਦੀ ਲੋੜ ਹੋਵੇ। ਔਰ ਅਸੀਂ ਉਸ ਤੋਂ ਬਾਅਦ ਪੰਜਾਬ ਨੇ ਉਭਾਰ ਵੀ ਆਇਆ ਡਿਵੈਲਪਮੈਂਟ ਦਾ, ਲੋਕ ਸਾਡੇ ਪੰਜਾਬ ਨੂੰ ਦੇਖ ਰਹੇ ਸੀ ਕਿ ਆਹ ਪੰਜਾਬ ਹੈ ਜਿਹਦੇ ਵਿੱਚ ਅਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹਾਂ। ਮੈਨੂੰ ਬਾਹਰ ਵੀ ਜਾ ਕੇ ਲਿਆਉਣਾ ਪਵੇ, ਮੈਨੂੰ ਇੱਥੇ ਜਾਣਾ ਪਿਆ ਯੂਕੇ, ਆਪਣੇ ਹਿੰਦੁਸਤਾਨ ਦੇ ਵਿੱਚ ਵੀ ਆਪਣੀ ਵੱਡੀ ਵੱਡੀ ਕੰਪਨੀਆਂ ਨੂੰ ਕਿ ਆ ਕੇ ਤੁਸੀਂ ਉਹਦੇ ਆ ਕੇ ਸ਼ਾਮਿਲ ਕਰੋ। ਅੱਜ ਵੀ ਇਹ ਗਵਰਨਮੈਂਟ ਕਿਸੇ ਹੋਰ ਦੀ, ਲੇਕਿਨ ਲੋਕ ਮੈਨੂੰ ਆਪਣੀ ਇੰਡਸਟਰੀ ਦੇ ਮਿਲਦੇ ਨੇ ਕਿ ਸਾਡੀ ਮਦਦ ਕਰੋ, ਇੱਥੇ ਮਦਦ ਕਰੋ, ਉੱਥੇ, ਮੈਂ ਜ਼ਰੂਰ ਉਹਨਾਂ ਨੂੰ ਮਦਦ ਕਰੂੰਗਾ ਥਰੂ ਆਰ ਗਵਰਨਮੈਂਟ ਇਨ ਡੇਲੀ। ਹੁਣ ਤਾਂ ਗਵਰਨਮੈਂਟ ਸਾਡੀ ਬਣ ਗਈ, ਮੈਂ ਇਹੀ ਕਹਿ ਰਿਹਾ ਸੀ, ਹਾਸੀ ਦੀ ਗੱਲ ਹੈ ਕਿ ਅਸੀਂ ਹਾਲੇ ਵੀ ਕਹਿੰਦੇ ਹਾਂ ਕਿ ਤੁਹਾਡੀ ਹੈ ਸਾਡੀ, ਇਹਨੂੰ ਬੰਦ ਕਰੀਏ, ਆਪਾਂ ਹੁਣ ਸਾਰੀ ਸਾਡੀ ਹੈ, ਆਪਾਂ ਸਾਰੇ ਇੱਕੋ ਪਾਰਟੀ ਦੇ ਹਾਂ, ਔਰ ਇਸ ਪਾਰਟੀ ਨੂੰ ਆਪਾਂ ਵਾਹਿਗੁਰੂ ਕਰੇ ਜ਼ਰੂਰ ਹੋਊ ਕਿ ਆਹ ਜਿਹੜਾ ਕੰਮ ਚੱਲ ਰਿਹਾ ਇੱਥੇ ਦਿੱਲੀ ਦੇ ਵਿੱਚ, ਇਹ ਤਾਂ ਉਹੀ ਕੁਛ, ਹੁਣ ਤੁਸੀਂ ਆਪ ਸਮਝ ਲਓ, ਅਗਰ 6 ਮਹੀਨੇ ਇਲੈਕਸ਼ਨ ਤੋਂ ਬਾਅਦ ਇੱਕ ਮੁੱਖ ਮੰਤਰੀ ਕੌਨਫੀਡੈਂਸ ਦਾ ਮੋਸ਼ਨ ਦਾ ਮਤਾ ਲਿਆਉਂਦਾ ਹੈ, ਕਈ ਸ਼ਰਮ ਦੀ ਗੱਲ ਨਹੀਂ ਹੈ। 92 ਤੁਹਾਡੇ MLA 117 ਦੇ ਹਾਊਸ ਦੇ ਵਿੱਚ, ਔਰ ਤੁਹਾਨੂੰ ਇੱਕ ਮਤਾ ਲਿਆਉਣਾ ਪੈਂਦਾ ਆਫ ਕੌਨਫੀਡੈਂਸ, ਇਹਦਾ ਦਿਸ ਇਜ਼ ਅ ਜੋਕ, ਕਦੇ ਵੀ ਨਹੀਂ ਹੁੰਦਾ, ਕਦੇ ਵੀ ਨਹੀਂ ਗੱਲਾਂ ਚੱਲਦੀਆਂ, ਲੇਕਿਨ ਇਹ ਇੱਥੇ ਹੈ ਬਿਕੋਜ਼ ਦਿਸ ਇਜ਼ ਅ ਕੰਪਲੀਟ ਗਵਰਨਮੈਂਟ ਆਫ, ਆਈ ਕੈਨੋਟ ਸੇ ਵਾਟ, ਗਵਰਨਮੈਂਟ ਆਫ ਟੋਟਲ ਲੋਕ ਇਹਦੇ ਜਿਹਨਾਂ ਨੂੰ ਨਾ ਗਵਰਨਮੈਂਟ ਦਾ ਕੁਛ ਪਤਾ ਹੈ, ਨਾ ਕੁਛ ਗਵਰਨਮੈਂਟ ਦੀ ਚਲਾਉਣ ਦਾ ਪਤਾ ਹੈ, ਨਾ ਇਹਨਾਂ ਨੂੰ ਸਮਝ ਆਉਂਦੀ ਹੈ ਕਿ ਕੀ ਪੰਜਾਬ ਦੇ ਮਸਲੇ ਨੇ ਔਰ ਕਿਹਨਾਂ ਉਹਨਾਂ ਨੂੰ ਅਸੀਂ ਸਾਂਭ ਕੇ ਸਕਦੇ ਹਾਂ। ਇਟਸ ਅਨਫੋਰਚੁਨੇਟ ਕਿ ਅੱਜ ਇੱਥੇ ਰਾਘਵ ਚੱਡਾ ਇੱਥੇ ਬਹਿ ਕੇ ਇੱਥੇ ਥੋੜ੍ਹਾ ਚੀਫ ਮਿਨਿਸਟਰ ਦਾ ਕੰਮ ਕਰੇ, ਜਦੋਂ ਉਹਨੂੰ ਕੋਈ ਵੱਡੀ ਚੀਜ਼ ਆਵੇ ਉਹ ਦਿੱਲੀ ਜਾਵੇ, ਕੇਜਰੀਵਾਲ ਕੋਲ ਉਹਦਾ ਪੁੱਛਣ ਵਾਸਤੇ ਕਿ ਕੀ ਕਰੀਏ, ਤੁਹਾਡਾ ਚੀਫ ਮਿਨਿਸਟਰ ਕੀ ਕਰਦਾ ਹੈ, ਜੋ ਕਰਦਾ ਉੱਥੇ ਜਰਮਨੀ, ਤੁਹਾਨੂੰ ਆਪ ਵੀ ਪਤਾ ਹੈ ਕਿ ਜਰਮਨੀ ਕੀ ਕਰਕੇ ਆਇਆ। ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਨੇ, ਸਾਡੇ ਸ਼ੋਭਾ ਨਹੀਂ ਦਿੰਦੀ, ਪੰਜਾਬ ਦਾ ਬੜਾ ਇੱਕ ਥਾਂ ਹੈ ਸਾਡੇ ਦੁਨੀਆਂ ਦੇ ਵਿੱਚ, ਸਾਰੀ ਦੁਨੀਆਂ ਜਾਣਦੀ ਹੈ ਸਾਡੇ ਪੰਜਾਬੀਆਂ ਨੂੰ, ਕਿਉਂਕਿ ਸਾਡੇ ਪੰਜਾਬੀਆਂ ਦਾ ਖੂਨ ਸਾਰੇ ਦੁਨੀਆਂ ਦੇ ਹਰ ਸੂਬੇ ਦੇ ਵਿੱਚ ਡੁੱਲਿਆ ਹੋਇਆ, ਚਾਹੇ ਜਪਾਨ ਦੇ ਏਰੀਆ 'ਚ ਦੇਖੋ, ਚਾਹੇ ਤੁਸੀਂ ਯੂਰਪ ਦੇਖੋ, ਫਰਾਂਸ ਦੇ ਵਿੱਚ, ਚਾਹੇ ਈਜਿਪਟ ਦੇਖੋ, ਜਿੱਥੇ ਮਰਜ਼ੀ ਦੇਖੋ, ਪੰਜਾਬੀ ਦਾ ਖੂਨ ਡੁੱਲਿਆ। ਉੱਥੇ ਸਾਡੇ ਰੈਜੀਮੈਂਟਾਂ ਉੱਥੇ ਗਈਆਂ ਨੇ ਲੜਨ ਵਾਸਤੇ, ਸੋ ਸਾਰੇ ਪੰਜਾਬ ਨੂੰ ਜਾਣਦੇ ਨੇ। ਔਰ ਤੁਹਾਡੇ ਕੋਲ ਗੁਰਪਤਵੰਤ ਸਿੰਘ ਕੀ ਨਾਮ ਹੈ, ਪੰਨੂ, ਗੁਰਪਤਵੰਤ ਸਿੰਘ ਪੰਨੂ ਬਰੈਂਪਟਨ ਦੇ ਵਿੱਚ ਉੱਥੇ ਖਾਲਿਸਤਾਨ ਡਿਕਲੇਅਰ ਕਰਦਾ ਹੈ, ਇਹ ਉਹੀ ਗੁਰਪਤਵੰਤ ਸਿੰਘ ਪੰਨੂ ਹੈ। ਜਦੋਂ ਮੈਂ ਗਿਆ ਸੀ ਗਲੀਪਲੀ ਟਰਕੀ ਦੇ ਵਿੱਚ ਗਿਆ ਸੀ ਮੈਂ, ਉਹਨੂੰ ਲੈ ਕੇ ਜਦੋਂ ਗਵਰਨਮੈਂਟ ਸੀ ਸਾਡੀ,
ਮੈਨੂੰ ਮਿਲਟਰੀ ਹਿਸਟਰੀ ਲਿਖਣ ਦਾ ਸ਼ੌਕ ਹੈ। ਔਰ ਉੱਥੇ ਗਲਿਪਲੀ ਦੇ ਵਿੱਚ ਸਾਡੀ ਪੰਜਾਬ ਦੀ ਸਾਡੀ ਇੱਕ ਬ੍ਰਿਗੇਡ ਗਈ ਸੀ ਪਹਿਲੀ ਲੜਾਈ ਦੇ ਵਿੱਚ, ਅਤੇ ਮੈਂ ਉਹ ਦੇਖਣ ਗਿਆ। ਇਹ ਉੱਥੇ ਵੀ ਪਹੁੰਚ ਗਿਆ ਔਰ ਗਲਿਪਲੀ ਦੇ ਜਿਹੜਾ ਉੱਥੇ ਛੋਟਾ ਜਿਹਾ ਪਿੰਡ ਹੈ ਉਹਦੇ ਵਿੱਚ ਮੁਜ਼ਾਹਰਾ ਕਰਨ ਲੱਗਿਆ। ਮੇਰੇ ਖਿਆਲ ਉਹ ਇਹ ਟਰਕੀ ਵਾਲੇ ਵੀ ਦੇਖਣ ਕਿ ਕੀ ਬੋਲੀ ਜਾਂਦਾ ਇੱਥੇ, ਪੰਜਾਬੀ 'ਚ ਕਰ ਰਿਹਾ ਸੀ। ਅਤੇ ਉੱਥੇ ਰੌਲਾ ਰੌਲਾ ਪਾਇਆ ਔਰ ਉਹ ਇੱਕ ਇੱਕ ਬੰਦਾ ਹੋਰ ਨਾਲ ਸੀ, ਫਿਰ ਉੱਥੋਂ ਚਲੇ ਗਏ। ਤੋ ਇਸ ਕਿਸਮ ਦਾ ਟੋਟਲ ਜਸਟ ਇਹ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਸਾਨੂੰ ਕਿ ਪੰਜਾਬੀਆਂ ਦਾ ਤੁਸੀਂ ਨਾਮ, ਤੁਸੀਂ ਇਸ ਹਾਲਾਤ ਦੇ ਵਿੱਚ ਤੁਸੀਂ ਲਿਆਓ ਕਿ ਲੋਕ ਤੁਹਾਡੇ 'ਤੇ ਸ਼ੱਕ ਕਰਨ ਲੱਗ ਜਾਣ। ਅਸੀਂ ਪੰਜਾਬੀ ਹੈ, ਸਾਡਾ ਨਾਮ ਬੜਾ ਉੱਚਾ ਹੈ, ਸਾਡੇ ਜਿੱਥੇ ਜਿਹੜੇ ਕੰਮ ਵਿੱਚ ਵੀ ਗਏ ਔਰ ਕੋਈ ਮੁਲਕ ਨਹੀਂ ਜਿੱਥੇ ਸਾਡਾ ਪੰਜਾਬੀ ਨਹੀਂ ਆਦਮ ਵਸਿਆ ਹੋਇਆ, ਕੋਈ ਮੁਲਕ ਨਹੀਂ। ਜਿੱਥੇ ਵੀ ਹੈ ਪੰਜਾਬੀ ਉੱਥੇ ਹੈ, ਆਪਣਾ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਹੋਰ ਚਲੋ ਅਮਰੀਕਾ ਦੇ ਫੌਜ ਦੇ ਵਿੱਚ, UK ਦੇ ਫੌਜ ਦੇ ਵਿੱਚ ਪੰਜਾਬੀ ਅੱਜ ਉੱਥੇ ਵੀ ਸ਼ਾਮਿਲ ਨੇ। ਸੋ ਸਾਡਾ ਨਾਮ ਖਰਾਬ ਕਰਨ ਵਾਲੇ ਜਿਹੜੇ ਇਹ ਲੋਕ ਨੇ ਔਰ ਖਾਲਿਸਤਾਨ ਦੇ ਨਾਰੇ ਮਾਰਦੇ ਨੇ ਜਾਂ ਕੁਛ ਅਜਿਹੇ ਕਰਦੇ ਨੇ, ਇਸ ਗ੍ਰੇਟ ਟ੍ਰੈਜਡੀ, ਕਿਉਂਕਿ ਤਬਾਹ ਸਾਡੇ 'ਤੇ ਲੱਗਦਾ ਸਾਰਿਆਂ 'ਤੇ। ਔਰ ਇਹ ਮੈਂ ਅੱਜ ਇਹ ਕਰਨਾ ਚਾਹੁੰਦਾ ਕਿਉਂਕਿ ਮੌਕਾ ਮਿਲਿਆ ਤਾਂ ਸੀ ਪਰ ਐਡਾ ਵੱਡੀ ਵਾਈਸ ਆਡੀਅੰਸ ਨਹੀਂ, ਕਿ ਮੈਂ ਧੰਨਵਾਦੀ ਹਾਂ ਪ੍ਰਾਈਮ ਮਿਨਿਸਟਰ ਦਾ ਜਿਹੜੇ ਸਾਡੇ ਵਾਸਤੇ ਉਹਨਾਂ ਨੇ ਕੁਛ ਕੀਤੇ ਨੇ, ਇੰਨਾ ਕੰਮ ਕੀਤਾ ਸਾਡੇ ਵਾਸਤੇ, ਜੈਸੇ ਕਰਤਾਰਪੁਰ ਦਾ ਕੋਰੀਡੋਰ ਫੋਰ ਇੰਸਟੈਂਸ, ਹੋਰ ਜਿਹੜੇ ਐਗਰੀਕਲਚਰ ਲਾਅ ਸੀ ਉਹਨਾਂ ਦਾ ਜਿਹੜਾ ਵਾਪਸ ਉਹਨਾਂ ਨੇ ਵਾਪਸੀ ਕੀਤੀ ਸੀ ਆਪਣੇ ਪਾਰਲੀਮੈਂਟ ਦੇ ਵਿੱਚ, ਜਿਹੜੇ ਜਿਹੜੇ ਇੱਥੇ ਅੜਚਣ ਆ ਰਹੀ ਸੀ, ਇਹ ਸਾਰੀਆਂ ਚੀਜ਼ਾਂ ਨੇ। ਦਿਸ ਇਜ਼ ਗਵਰਨੈਂਸ, ਇਸ ਗੁੱਡ ਗਵਰਨੈਂਸ, ਗੁੱਡ ਗਵਰਨੈਂਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਔਰ ਇਹ ਆਈਆਂ ਔਰ ਸਾਡੇ ਪ੍ਰਧਾਨ ਮੰਤਰੀ ਨੇ ਇਹਨਾਂ ਦਾ ਇਹਨਾਂ ਨੂੰ ਠੀਕ ਕੀਤਾ ਉੱਥੇ। ਸੋ ਵੀ ਹੈ ਅੱਜ ਸਾਡੇ ਵਾਸਤੇ ਇੱਕ ਮੌਕਾ ਆਇਆ ਕਿ ਅਸੀਂ ਆਪਣੇ ਪੰਜਾਬ ਵਾਸਤੇ, ਜਦੋਂ ਤਾਈਂ ਪੰਜਾਬ ਦੇ ਲੋਕ ਇਹਨਾਂ ਨੂੰ ਰੱਖਣਗੇ, ਪਤਾ ਨਹੀਂ ਕਿੰਨੀ ਦੇਰ ਰੱਖਣਗੇ, ਕਿਉਂਕਿ ਜੋ ਜਿਹੜਾ ਕੁਛ ਇਹ ਕਰ ਰਹੇ ਨੇ ਇਹ ਤਾਂ ਸਾਡਾ ਹਾਲਾਤ ਹੀ ਸਾਡੇ ਪੰਜਾਬ ਦੇ ਵਿਗਾੜ ਰਹੇ ਨੇ, ਪਰ ਜਦੋਂ ਤਾਈਂ ਰੱਖਣਗੇ ਅਸੀਂ ਆਪਣੀ ਜਮਾਤ ਨੂੰ ਪ੍ਰਧਾਨ ਜੀ ਦੇ ਹੇਠ ਜਮਾਤ ਨੂੰ ਤਕੜਾ ਕਰੀਏ, ਤਕੜਾ ਕਰਕੇ ਤਿਆਰੀ ਰੱਖੀਏ ਉਹ ਜੰਗ ਵਾਸਤੇ ਜਿਹੜਾ ਪੰਜਾਬ ਵਾਸਤੇ ਅਸੀਂ ਲੜੀਏ, ਔਰ ਆਪਣੇ ਬੰਦੇ ਆਪਣੇ ਜਥੇਬੰਦੀ ਨੂੰ ਮਜ਼ਬੂਤ ਕਰੀਏ ਕਿ ਉਦੋਂ ਜਦੋਂ ਸਮੇਂ ਆਊਗਾ ਅਸੀਂ ਜਿੱਤ ਕੇ ਇੱਥੇ ਆਪਣੀ ਹਕੂਮਤ ਬਣਾਈਏ। ਬੀਜੇਪੀ ਮੈਨੇ ਤੋ ਆਪਕੋ ਕਾਇਦ ਕਹਿ ਦਿਆ ਕਿ ਮੈਨੇ ਹਿਸਟਰੀ ਆਪਕੋ ਸੁਣਾ ਦੀ ਕਿ ਮੇਰੇ ਸਾਥ ਕਿਆ ਹੁਆ ਹੈ, ਲੇਕਿਨ ਅਬ ਮੈਂ ਬੀਜੇਪੀ ਮੇਂ ਹੂੰ, ਦੈਟ ਇਜ਼ ਨਾਟ ਮਾਈ ਪਾਰਟੀ, ਦੈਟ ਪਾਰਟੀ ਇਜ਼ ਏ ਕਾਂਗਰਸ ਪਾਰਟੀ, ਐਂਡ ਜੋ ਕਾਂਗਰਸ ਪਾਰਟੀ ਮੇਂ ਹੋ ਰਹਾ ਹੈ ਮੈਂ ਹੋ ਰਹਾ ਹੈ, ਉਨਕਾ ਮਸਲਾ ਹੈ, ਉਹ ਕਿਸ ਕੋ ਕੋ ਬੜਾ ਹੈ ਕਿਸ ਕੋ। ਮੈਂ ਹੋਰੇ ਤੁਹਾਨੂੰ ਕੋਈ ਕੋਈ ਨਾਮ ਨਹੀਂ ਦੱਸਣ ਲੱਗਿਆ, ਲੇਕਿਨ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਡੇਲੀ ਤਾਂ ਕੋਈ ਪੜ੍ਹ ਕੇ ਅੰਦਰ ਕਰ ਦਿੰਦੇ ਨੇ, ਅੱਜ ਥੋੜੀ ਥੋੜੀ ਵਿਜੀਲੈਂਸ ਬਿਊਰੋ ਕੈਚਿੰਗ ਨਹੀਂ ਨਹੀਂ। ਮੈਂ ਕਿਹਾ ਸੀ ਲੋਕ, ਮੈਂ ਕਿਹਾ ਸੀ ਕਿ ਮੈਨੂੰ ਪਤਾ ਹੈ ਕੌਣ ਕਰਦੇ ਨੇ, ਐਂਡ ਇਫ ਦੀ ਮੈਂ ਕਿਹਾ ਸੀ ਇਫ ਦੀ ਵਿਜੀਲੈਂਸ ਵਾਂਟਸ ਐਨੀ ਨੇਮਸ ਫਰਮ ਮੀ, ਮੈਨੂੰ ਪੁੱਛਣਾ ਹੈ। ਬਾਜਵਾ ਸਾਹਿਬ ਮੈਂ ਤੁਹਾਨੂੰ ਇਹ ਇਹ ਗੱਲ ਨਹੀਂ ਮੈਂ ਡਿਸਕਸ ਕਰਨੀ ਹੋ ਰਹੀ, ਦਿਸ ਇਜ਼ ਅ ਮੈਟਰ ਆਫ ਪਰਸਨਸ ਫਿਊਚਰ, ਲੈਸਨ ਇੱਕ ਮਿੰਟ, ਅ ਪਰਸਨਸ ਫਿਊਚਰ ਐਂਡ ਪਰਸਨਸ ਫਿਊਚਰ, ਮੈਂ ਗੱਲ ਆਪਣੀ ਇੱਥੇ ਕੋਈ ਬਿਆਨ ਕਰੂੰਗਾ ਜਿਹਦੇ ਨਾਲ ਕਿਸੇ ਦੀ ਕੈਰੇਕਟਰ ਅਸੈਸੀਨੇਸ਼ਨ ਹੋਵੇ, ਲੇਕਿਨ ਲੇਕਿਨ ਇੱਕ ਮਿੰਟ, ਜਦੋਂ ਮੈਂ ਇਹਦਾ ਇਹਦਾ ਪਤਾ ਕੋਈ ਮੈਨੂੰ ਵਿਜੀਲੈਂਸ ਡਿਪਾਰਟਮੈਂਟ ਪੁੱਛੂਗੀ
कि कौन कौन थोड़े राइट सी आई विल टेल बट ऑन ऑन इन्वेस्टिगेशन कर दियो इन बगैर इन्वेस्टिगेशन कीते किस दा नाम लेना ठीक देखो नोबडी कैन बी अरेस्टेड टिल द इन्वेस्टिगेशन टेक्स प्लेस इन्वेस्टिगेशन पहले होती है इन्वेस्टिगेशन करने तो बाद अगर कोई दोषी है देन तुसी अरेस्ट करो ए नहीं कि तुसी फट के किसी नूं अंदर कर दे सॉरी दसो दो बार चीफ मिनिस्टर रहा एक बार मिनिस्टर रहा थोड़ा ख्याल इन्होंने ठीक नहीं है साडे प्रधान देखो आई एम हियर टू डू अवर मैं देखो मेरी गल सुनो मैं बीजेपी दे विच आया to give strength to my prime minister and to give my strength to my home minister and to give strength to my president and Nadda sahab and jo main to kam karunge I will do I don't you don't all mere gal sun tusi is nahi nahi kam karde kare ke kuch hode to mainu labh hona chahiye you do it also for your country and your state captain sahab tusi gutka sahab par ke kya samasya lag tod dawange assi bepti da insaaf dawange 5 saal beet ke kuch nahi hoya oh navi sarkar hai देखो गल ये है कि मैं क्या सी कि मैं दमदमा साहब वाल करके गुटका कि मैं इस मैं सौखा है कि मैं इस नशे का लक तोड़ूंगा ठीक है मैं एसटीएफ बनाई हरप्रीत सिद्धू नूं मैं छत्तीसगढ़ तो लिया आई सेट अप अ कमेटी अंडर हिम टू हैंडल दिस होल इशू बहुत लोग इन्वेस्टिगेट हुए लेकिन जिन्ना तुसीं फड़दे से इन्ना पाकिस्तान दे ड्रोन अज नहीं अखबारों कोई कटे हुए उत्थे लगे हुए ते बंडल जो पाकिस्तान दे विचों आए ने ड्रोन्स लेके आउंदे पता नहीं किहड़े अखबार सी फिरोजपुर के पास वॉट इज द रीजन मैं कारण तुहानूं दसदा है कि जदों जदों कोई फड़दे से कोई अंदर कर देंदे से कोई सैकड़े लोग तो अंदर किए डू यू नो किन्ने बंदे मेरे जेल दे विच जो मैं सी अखीर 65,000 पीपल हैव बीन कदे ये भी पूछ लिया करो ना किन्ने बंदे फड़े ने तो जो नशिया दे विच फड़े ने साडे जेलों दे विच सी 65,000 बंदे अंदर गए ने इन टू द जेल कुछ छुट जाते से कुछ रह जाते से बट फिगर जो ने किसी डिपार्टमेंट को पूछो जेड़ा इन्हें डिपार्टमेंट की जरा पूछो उस दौरान भी आपने कहा कि राष्ट्रीय सुरक्षा अहम मुद्दा है 6 महीने यहाँ पर मान सरकार को हो गए आप किस तरीके से देखते हैं जिस तरीके की आतंकवादी गतिविधियां हुई हैं और ड्रोन से जिस तरीके से लगातार अवैध हथियार सप्लाई हो रहे हैं और मोहाली में इंटेलिजेंस हेडक्वार्टर में जो हमला जो रॉकेट हुआ अभी भी नहीं पकड़ा गया है क्या देखते हैं तो दिस इज अ डिसग्रेस टेरिबल इट इज द बिजनेस इज ऑफल अगर चंडीगढ़ के पुलिस हेडक्वार्टर इंटेलिजेंस डिपार्टमेंट से आके दे कैन फायर एन आरपीजी रॉकेट इट्स अ शेम कि चंडीगढ़ के विच होए और के दे इतने बंदे और तो असी वी वर इन गवर्नमेंट एट दैट टाइम ए और दी गवर्नमेंट पुरानी गल है एंड वी असी बहुत बंदे फड़े we have done something but unfortunately it has to be a concerted effort is government is any government punjab de vich sarkar aur delhi de sarkar have to work together agar is nu apan kadam karna pao aur ek aa jehde sarkar hai eh ta delhi bare naal gadbadi karan nu taiyar bas confrontation policy hai delhi de naal how can you handle punjab ki keh rahe ki
महीना पहला प्रधान को इस्तीफा लेके पुजे सीगे, उस तो बाद सोनिया गांधी आपां नूं फोन आंदा इस्तीफा देण लई। सवाल यह आता कि प्रधान दे निशाने तुसी सीगे, सोनिया गांधी दे निशाने तुसी सीगे? की सी तुसी सोनिया गांधी दे निशाने ते सीगे ते प्रधान दे निशाने सीगे? तुसी दोनों पासे इस्तीफा लेके हार के इस्तीफा सोनिया गांधी वल्लों गया? हुण मिलदे ने चीफ मिनिस्टर दा मेरा ख्याल किसी नूं घर च नहीं बढ़न दिंदा। I don't think so. I'll tell you why. And two reasons. One, there has been a lot of damage by rain now. So second one is, it's going to be delayed. I don't know when harvesting can really take place, but it's going to be delayed harvest. And us to baad kanak to pehla aithe paddy nu phukna, I don't think they will do it. This is the data which was released by the Agriculture Department. So do you think that the way the government was earlier blaming the state government, especially Punjab government, now they should find out a solution, and you have a lot of experience? Well, the only way that you can do this is to utilize that paddy straw in some way. So there are already the paddy straw power generating coming up. So I think in Ferozpur you have three already, I think. Ji. Three and Kele Horur. These are coming up. So they're coming up gradually. But unfortunately the paddy straw is so much in tonnage that is very difficult for anything to just disappear overnight. ਇੱਕ ਗੱਲ ਮੈਨੂੰ ਪਤਾ ਨਹੀਂ, ਅੱਜ ਤੁਸੀਂ ਸਾਰੇ ਬੜੇ ਅਗਰੈਸਿਵ ਲੱਗਦੇ ਹੋ। ਬੋਲੋ ਕਰਾਜ ਜੀ, ਬਿਨਾਂ ਅਗਰੈਸਿਵ ਕੇ ਬੋਲੋ। ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਅੰਦਰ ਐਸਾ ਕਿ ਇੱਕ ਮਿੰਟ ਹਾਂ, ਮੈਂ ਦੱਸਦਾ ਕਿ ਸਾਡੇ ਅਸੀਂ ਦੋ ਵਿਧਾਇਕ ਹਾਂ, ਦੋਨੋਂ ਵਿਧਾਨ ਸਭਾ ਦੇ ਅੰਦਰ ਵੀ ਜਾਵਾਂਗੇ ਔਰ ਪੂਰੀ ਤਰ੍ਹਾਂ ਨਾਲ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਉਸ ਪਵਿੱਤਰ ਸਦਨ ਜਿਹੜਾ ਕਿ ਲੋਕਾਂ ਦੀ ਸਮੱਸਿਆ ਔਰ ਪੰਜਾਬ ਦੀ ਸਮੱਸਿਆ ਲਈ ਬਣਿਆ, ਉਹਦਾ ਦੁਰਉਪਯੋਗ ਕੇਜਰੀਵਾਲ ਨੂੰ ਕੁਛ ਕਰਨ ਲਈ ਨਹੀਂ ਕਰਨ ਦਿਆਂਗੇ। ਇਹਦੇ ਨਾਲ ਹੀ ਪੈਰਲਰ ਲੋਕਾਂ ਦੀ ਵਿਧਾਨ ਸਭਾ ਭਾਰਤੀ ਜਨਤਾ ਪਾਰਟੀ ਦੀ ਲੱਗੇਗੀ ਔਰ ਸਭ ਨੇਤਾ ਜੋ ਇੱਥੇ ਬੈਠੇ ਨੇ, ਕੈਪਟਨ ਸਾਹਿਬ ਵੀ ਉਹਦਾ ਹਿੱਸਾ ਬਣਨ ਵਾਲੇ ਨੇ, ਜਾਖੜ ਸਾਹਿਬ ਵੀ, ਔਰ ਜਨਤਾ ਨਾਲ ਜੁੜੇ ਮੁੱਦੇ ਜਿਹੜਾ ਇਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਦੇ ਉੱਤੇ, ਨਸ਼ੇ ਦੇ ਉੱਤੇ, ਭ੍ਰਿਸ਼ਟਾਚਾਰ, ਕਿਸਾਨ ਔਰ ਦਲਿਤ ਬੱਚਿਆਂ ਨਾਲ ਜਿਹੜੇ ਇਹਦੇ ਤੇ ਪ੍ਰਸਤਾਵ ਪਾਰਟੀ ਤੈਅ ਕਰ ਰਹੀ ਹੈ ਔਰ ਉਹਦੇ ਅੰਦਰ ਉਹਦੇ ਤੇ ਪੈਰਲਰ ਜਿਹੜਾ ਜਨਤਾ ਦੀ ਵਿਧਾਨ ਸਭਾ ਸੂਚਨਾ ਦੇ ਦਿੱਤੀ ਜਾਏਗੀ ਜਗ੍ਹਾ ਦੀ, ਪੈਰਲਰ ਉਹ ਚਲੇਗੀ, ਲੋਕੇਸ਼ਨ ਦੀ ਤੁਹਾਨੂੰ ਸੂਚਨਾ ਆ ਜਾਏਗੀ। ਚੰਡੀਗੜ੍ਹ ਦੀ ਹੈ ਨਾ ਰਾਜਧਾਨੀ, ਚੰਡੀਗੜ੍ਹ ਹੀ ਹੈ, ਬਿਲਕੁਲ ਇੱਥੇ ਨਹੀਂ ਕਰਾਂਗੇ, ਸਥਾਨ ਦੱਸ ਦਿਆਂਗੇ। ਔਰ ਇਹ ਗੱਲ ਤਾਂ ਹੋਈ ਹੈ ਕਿ ਉਹ ਜਿਹੜੀ ਲੋਕਾਂ ਦੀ ਜਿਹੜੀ ਵਿਧਾਨ ਸਭਾ ਉਹਦੇ ਸਪੀਕਰ ਵੀ ਹੋਣਗੇ ਔਰ ਮਤੇ ਵੀ ਆਣਗੇ ਔਰ ਜਨਤਾ ਨਾਲ ਜੁੜੇ ਹੋਏ ਮੁੱਦੇ ਜਿਹਦੇ ਲਈ ਸੈਸ਼ਨ ਬੁਲਾਉਣਾ ਚਾਹੀਦਾ, ਹਾਂ ਦੋਨੋਂ ਹੋਣਗੇ। ਨਹੀਂ ਨਹੀਂ, ਕੈਪਟਨ ਸਾਹਿਬ ਹਮੇਸ਼ਾ ਕੈਪਟਨ ਕੇ ਰੂਪ ਮੇ ਰਹੇ ਹੈ, ਸਪੀਕਰ ਕੇ ਰੂਪ ਮੇ ਨਹੀਂ ਰਹੇ, ਲੀਡਰ ਆਫ ਦਾ ਹਾਊਸ, ਉਹ ਲੀਡਰ ਆਫ ਦਾ ਹਾਊਸ ਹੈ। ਕੈਪਟਨ ਸਾਹਿਬ ਪੁਰਾਣੇ ਕੀ ਮਸਵਾਦ, ਚਲਿਏ ਬਹੁਤ ਬਹੁਤ ਧੰਨਵਾਦ।